नाच तेनू जे चैन नहीं लगदा, दुनिया च तेनू जे चैन नहीं लगदा, यीशु कोल आवी ते चंगा ए, दुनिया च तेनू जे चैन नहीं लगदा। पापा दे हनेरियां च किथे लंगा जाना है, उच्चे नीवे थावां विच खेड़े पिया खाना है, पापा दे हनेरियां च किथे लंगा जाना है, उच्चे नीवे थावां विच खेड़े पिया खाना है, तेरा जेड़ा पार चुके तेनू नहीं लगदा, तेरा जेड़ा पार चुके तेनू नहीं लगदा, यीशु कोल आवे ते चंगा ए, दुनिया च तेनू जे चैन नहीं लगदा। प्रेज़ द लॉर्ड एवरीवन, मैं पास्टर कुलभूषण जाहर एशियन चर्च ऑफ क्राइस्ट वैंकूवर बीसी तो प्रोग्राम नवी जिंदगी दे वल दे विच तुहाडा सारयां दा बहुत बहुत स्वागत करदा हाँ। मैं उम्मीद करदा तुसी सारे चंगे होवोगे, तंदुरुस्त होवोगे ते परमेश्वर दे कलाम दे विच वध रहे होवोगे। आओ असी हर बार दी तरह परमेश्वर दे कलाम दे विचों सीखण तो पहलां, वचन नूं पढ़न तो पहलां, आओ असी अपनियां अखां नूं बंद करांगे, अपने सिरां नूं झुकावांगे, आओ असी मिल के दुआ करांगे। सर्वशक्तिमान परमेश्वर यीशु मसीह नासरी, तुहाडा धन्नवाद करदे हां। तुसी अच्छे परमेश्वर नूं दया करन वाले हो, खुदावंद प्रार्थनावां नूं सुणदे हो। अज एक बार फिर तुसीं सानूं इह मौका दित्ता असीं तुहाडी हजूरी च बैठ सकीए। महान परमेश्वर, जदों अज असीं तुहाडे वचन चों सिखीए, जदों कलाम साडे ते खुले, खुदावंद साडी जिंदगी नूं नवीं जिंदगी दे वल लैके जावे, साडे पैरां दे लई रोशनी दा काम करे, हर उलझाण वाली आत्मा, हर एक डिस्टर्बेंस यीशु मसीह दे समर्थी नाम च असीं डांटदे हां। इह वचन साडी जिंदगी नूं 100 गुणा फलां नाल भर देवे, यीशु मसीह दे सामर्थी नाम च असीं मंगदे हां। आमेन, आमेन, हालेलुया। मैं तुहाडा सारयां दा प्रभु यीशु मसीह दी हजूरी दे विच स्वागत करदा हाँ। अज दा वचन विशेष उन्हां लोकां लई है जो कि अपने प्रेजेंट तो सोच के टेंशन दे विच ने, अपने प्रेजेंट दे लई जिन्हां नूं लगदा कि साडी लाइफ दे विच बहुत सारी स्ट्रगल चल रही है। अज दा वचन उन्हां लई है जिन्हां नूं अपने बच्चियां दी टेंशन है, जिन्हां नूं अपने बच्चियां दी लाइफ लई, उन्हां दे फ्यूचर लई जिन्हां नूं चिंता है। अज दा वचन उन्हां लई है जिन्हां नूं अपने बुढ़ापे दी चिंता, अज दा वचन उन्हां लई है जिन्हां नूं अपने बुजुर्गों की चिंता। अज जो तुसी परमेश्वर दे कलाम नूं सुनोगे थोड़ी जिंदगी सेम नहीं रहेगी। अज बाइबल दे विच्चों मैं एको प्रकाशन थोड़े उत्ते जाहिर करांगा जो पवित्र आत्मा ने मैनूं दस्या। अज तुसी सचमुच इस गल नूं समझ जाओगे कि यीशु मसीह थोनू प्रोटेक्ट करता, थोनू बचाता, थोड़ी जिंदगी नूं नवी जिंदगी दे विच जोड़न विच सामर्थी परमेश्वर है। अज दा कलाम थोड़ी जिंदगी नूं चेंज कर देगा। सो मैं थोनू ये दरख्वास्त करांगा कि जे तुसी कुछ भी कर रहे हो, सब चीज़ों नूं छड़ के अज परमेश्वर दे कलाम नूं सुनो बैठ के। मेरा ये फेथ है ये वचन सुनने तो बाद थोड़ी जिंदगी दे विच डेवल ने जो भी चिंता, जो भी ट्रबल, जो भी अटैक लैके आने की ट्राई की, वो थोड़ी लाइफ से काम नहीं करेगी। हालेलुया, आओ असी परमेश्वर दे कलाम दे विचों एक वचन नूं पढ़दे हाँ जो सानू मिलदा लूका रची सुसमाचार उदा 2 अध्याय उदी 21 आयत नूं मैं तुहाडे लई पढ़ांगा। इत्थे इस तरह लिखिया, 8 दिनों के पिछों जदों बालक की सुन्नत की गई तो उसका नाँ यीशु रख्या गया। यही नाँ स्वर्गदूत ने उसके गर्भ विच आउण तो पहला मरियम नूं दस्या सी। हालेलुया, बाइबल दसदी है कि यीशु मसीह का जदों जन्म होया उस तो 8 दिन बाद उसका खतना किया गया। यीशु मसीह ने जदों उदे चेलियां नाल ओह प्रचार करदा सी, जदों ओह अन्यां नूं अखां दिंदा सी, लंगड़ियां नूं चलाउंदा सी, बहुत बार फरीसी लोग उहनूं
ਬਹੁਤ ਸਾਰੇ ਕੁਐਸਚਨ ਕਰਦੇ ਸੀ। ਯੀਸ਼ੂ ਮਸੀਹ ਉਹਨਾਂ ਨੂੰ ਬਾਰ ਬਾਰ ਇਹ ਗੱਲ ਦੱਸਦਾ ਸੀ ਕਿ ਮੈਂ ਉਹੀ ਹਾਂ ਜਿਹਦੇ ਬਾਰੇ ਕਲਾਮ ਦੇ ਵਿੱਚ ਲਿਖਿਆ ਕਿ ਮੇਰੇ ਆਉਣ ਦੇ ਨਾਲ, ਮੇਰੇ 'ਤੇ ਫੇਥ ਕਰਨ ਦੇ ਨਾਲ ਤੁਹਾਡੇ ਪਾਪ ਖਤਮ ਹੋ ਸਕਦੇ ਆ, ਤੁਹਾਡੀਆਂ ਟਰਬਲਸ ਜਾ ਸਕਦੀਆਂ ਨੇ। ਬਾਈਬਲ ਦੱਸਦੀ ਹੈ ਕਿ ਸਾਡੇ ਪਾਪਾਂ ਨੂੰ ਖਤਮ ਕਰਨ ਦੇ ਲਈ ਬਿਨਾਂ ਲਹੂ ਬਹਾਏ ਪਾਪਾਂ ਦੀ ਮੁਕਤੀ ਨਹੀਂ ਮਿਲ ਸਕਦੀ ਸੀ। ਬਾਈਬਲ ਦੱਸਦੀ ਹੈ ਇਸ ਗੱਲ ਨੂੰ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਜਦੋਂ ਜਦੋਂ ਪਾਪ ਬਹੁਤ ਜ਼ਿਆਦਾ ਵੱਧ ਜਾਂਦਾ ਸੀ, ਉਦੋਂ ਉਦੋਂ ਮਹਾਂਯਾਚਕ ਦੇ ਕੋਲ ਆ ਕੇ ਬੈਲਾਂ ਬਛੜਿਆਂ ਦਾ, ਜਾਨਵਰਾਂ ਦਾ ਲਹੂ ਬਹਾਇਆ ਜਾਂਦਾ ਸੀ। ਉਹਦੇ ਉੱਤੇ ਜਿਸ ਇਨਸਾਨ ਨੇ ਪਾਪ ਕੀਤੇ ਹੁੰਦੇ ਸੀ, ਆਪਣੇ ਹੱਥ ਉਹਦੇ 'ਤੇ ਰੱਖ ਕੇ ਉਹਦੇ ਪਾਪ ਟ੍ਰਾਂਸਫਰ ਕੀਤੇ ਜਾਂਦੇ ਸੀ। ਬਾਈਬਲ ਦੱਸਦੀ ਹੈ ਬਿਨਾਂ ਲਹੂ ਬਹਾਏ ਪਾਪਾਂ ਦੀ ਮੁਕਤੀ ਨਹੀਂ। ਪਾਪਾਂ ਨੂੰ ਅਗਰ ਸ਼ਮਾ ਕਰਾਉਣਾ ਤਾਂ ਲਹੂ ਬਹਾਉਣਾ ਪਏਗਾ। ਅੱਜ ਤੁਹਾਨੂੰ ਚਿੰਤਾ ਤੁਹਾਡੇ ਬੱਚਿਆਂ ਦੀ, ਅੱਜ ਤੁਹਾਨੂੰ ਚਿੰਤਾ ਆਪਣੇ ਪ੍ਰੈਜ਼ੈਂਟ ਦੀ, ਆਪਣੇ ਪਾਸਟ ਦੀ, ਅੱਜ ਤੁਹਾਨੂੰ ਚਿੰਤਾ ਤੁਹਾਡੇ ਫਿਊਚਰ ਦੀ, ਅੱਜ ਤੁਹਾਨੂੰ ਚਿੰਤਾ ਤੁਹਾਡੇ ਬਜ਼ੁਰਗਾਂ ਦੀ। ਮੈਂ ਤੁਹਾਨੂੰ ਦੱਸਾਂਗਾ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਕਿ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਜੋ ਸਾਮਰਥੀ ਹੈ, ਉਹ 3 ਵਾਰ ਬਹਾਇਆ ਗਿਆ। 3 ਵਾਰ ਕਿਸ ਤਰ੍ਹਾਂ ਬਹਾਇਆ ਗਿਆ, ਉਸ 3 ਵਾਰ ਦੇ ਬਹਾਉਣ ਦੇ ਨਾਲ ਸਾਡੀ ਲਾਈਫ ਕਿੱਦਾਂ ਪ੍ਰੋਟੈਕਟਡ ਹੈ। ਮੈਂ ਤੁਹਾਨੂੰ ਦੱਸਾਂਗਾ ਕਿਸ ਤਰ੍ਹਾਂ ਬਚਪਨ, ਜਵਾਨੀ ਅਤੇ ਬੁਢਾਪਾ ਯੀਸ਼ੂ ਮਸੀਹ ਦੇ ਲਹੂ ਬਹਾਏ ਜਾਣ ਦੇ ਨਾਲ ਸੇਵ ਨੇ। ਹਾਲੇਲੂਇਆ। ਅੱਜ ਕੋਈ ਵੀ ਚੀਜ਼ ਸਾਨੂੰ ਬਚਾ ਨਹੀਂ ਸਕਦੀ, ਕੋਈ ਵੀ ਚੀਜ਼ ਸਾਨੂੰ ਉਧਾਰ ਨਹੀਂ ਦੇ ਸਕਦੀ, ਸਾਡੇ ਪਾਪਾਂ ਤੋਂ ਮੁਕਤ ਨਹੀਂ ਕਰਾ ਸਕਦੀ। ਬਾਈਬਲ ਦੱਸਦੀ ਹੈ ਪਾਪ ਦੀ ਮਜ਼ਦੂਰੀ ਮੌਤ ਹੈ, ਪਰ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਬਹਾਉਣ ਦੇ ਨਾਲ ਅਸੀਂ ਆਪਣੇ ਪਾਪਾਂ ਤੋਂ ਛੁੱਟ ਜਾਂਦੇ ਹਾਂ। ਮੈਂ ਤੁਹਾਨੂੰ ਦੱਸਾਂਗਾ ਕਿ ਕਿਹੜੀਆਂ ਉਹ 3 ਸਟੇਜਸ ਸੀ ਜਿੱਥੇ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਬਹਾਇਆ ਗਿਆ, ਕਿੱਦਾਂ ਉਹ 3 ਸਟੇਜਸ ਸਾਡੇ ਪ੍ਰੈਜ਼ੈਂਟ, ਸਾਡੇ ਫਿਊਚਰ, ਸਾਡੇ ਬਚਪਨ, ਇਹਨਾਂ ਸਾਰਿਆਂ ਨੂੰ ਕਨੈਕਟ ਕਰਦੀਆਂ ਨੇ। ਕਿਸ ਤਰ੍ਹਾਂ ਇਹਨਾਂ 3 ਸਟੇਜਸ ਵਾਸਤੇ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਬਹਾਇਆ ਗਿਆ, ਤਾਂ ਕਿ ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਇਹਨੂੰ ਸਿੱਖੀਏ, ਅਸੀਂ ਇਸ ਚੀਜ਼ ਦੇ ਲਈ ਬਿਲਕੁਲ ਚਿੰਤਾ ਮੁਕਤ ਹੋ ਜਾਈਏ ਕਿ ਅਸੀਂ ਜੇ ਯੀਸ਼ੂ ਮਸੀਹ 'ਤੇ ਫੇਥ ਕਰਦੇ ਹਾਂ, ਸਾਡੇ ਬੱਚੇ, ਸਾਡਾ ਪ੍ਰੈਜ਼ੈਂਟ, ਸਾਡਾ ਪਾਸ, ਸਾਡੇ ਬਜ਼ੁਰਗ ਉਹਦੇ ਲਹੂ ਦੇ ਕਾਰਨ ਬਚਾਏ ਜਾ ਚੁੱਕੇ ਨੇ, ਉਹਦੇ ਲਹੂ ਬਹਾਏ ਜਾਣ ਕਰਕੇ ਅਸੀਂ ਬਚਾਏ ਜਾ ਚੁੱਕੇ ਹਾਂ। ਹਾਲੇਲੂਇਆ। ਮੈਂ ਤੁਹਾਨੂੰ ਦੱਸਿਆ ਕਿ ਜਦੋਂ ਯਿਸੂ ਮਸੀਹ ਪੈਦਾ ਹੋਏ, 8ਵੇਂ ਦਿਨ ਉਹਨਾਂ ਦਾ ਖਤਨਾ ਕੀਤਾ ਗਿਆ। ਜਦੋਂ ਖਤਨਾ ਕੀਤਾ ਗਿਆ, ਉਹਨਾਂ ਦਾ ਲਹੂ ਬਹਾਇਆ ਗਿਆ। ਬਚਪਨ ਵਿੱਚ, ਸ਼ੁਰੂਆਤ ਵਿੱਚ ਹੀ ਉਹਨਾਂ ਨੇ ਆਪਣਾ ਲਹੂ ਬਹਾਇਆ। ਯਰੂਸ਼ਲਮ ਦੇ ਵਿੱਚ ਜਦੋਂ ਉਹਨਾਂ ਦਾ ਲਹੂ ਬਹਾਇਆ ਗਿਆ, ਉਹ ਇਸ ਚੀਜ਼ ਨੂੰ ਦਰਸਾਉਂਦਾ ਕਿ ਬਚਪਨ ਤੋਂ ਜਾਂ ਬਚਪਨ ਦੇ ਵਿੱਚ ਤੁਹਾਡੇ ਬੱਚਿਆਂ ਦੇ ਲਈ ਯਿਸੂ ਮਸੀਹ ਇਹ ਮੇਕ ਸ਼ੋਰ, ਇਹ ਤੁਹਾਨੂੰ ਇੱਕ ਸ਼ਿਓਰਿਟੀ ਦਿੰਦੇ ਨੇ ਕਿ ਉਹਨਾਂ 'ਤੇ ਫੇਥ ਕਰਨ ਦੇ ਨਾਲ ਬਚਪਨ ਪ੍ਰੋਟੈਕਟਡ ਹੈ, ਬੱਚੇ ਪ੍ਰੋਟੈਕਟਡ ਹੈ, ਤੁਸੀਂ ਪ੍ਰੋਟੈਕਟਡ ਹੋ, ਕਿਉਂਕਿ ਉਹਨਾਂ ਨੇ ਆਪਣਾ ਲਹੂ ਬਹਾਇਆ। ਯੀਸ਼ੂ ਮਸੀਹ ਨੇ ਆਪਣਾ ਲਹੂ ਬਹਾਇਆ ਕਰੂਸ ਦੇ ਉੱਤੇ, ਉਸ ਤੋਂ ਇਲਾਵਾ ਵੀ ਯੀਸ਼ੂ ਮਸੀਹ ਨੇ ਆਪਣਾ ਲਹੂ ਬਹਾਇਆ, ਜੋ ਇਸ ਚੀਜ਼ ਦੀ ਸ਼ਿਓਰਿਟੀ ਦਿੰਦਾ ਕਿ ਸਾਡੀ ਲਾਈਫ ਹਰ ਸਟੇਜ ਦੇ ਵਿੱਚ ਪ੍ਰੋਟੈਕਟਡ ਹੈ। ਹਾਲੇਲੂਇਆ। ਪਰ ਬਾਈਬਲ ਕਹਿੰਦੀ ਕਿਉਂਕਿ ਅਸੀਂ ਵਚਨ ਨੂੰ ਨਹੀਂ ਜਾਣਦੇ, ਬਾਈਬਲ ਕਹਿੰਦੀ ਸ਼ੈਤਾਨ ਕਰਕੇ ਨਹੀਂ ਪਰ ਵਚਨ ਦੇ ਗਿਆਨ ਨਾ ਹੋਣ ਕਰਕੇ ਮੇਰੀ ਪ੍ਰਜਾ ਨਾਸ਼ ਹੋ ਰਹੀ ਹੈ। ਸਾਨੂੰ ਨਹੀਂ ਪਤਾ ਕਿ ਬਾਈਬਲ, ਪਰਮੇਸ਼ਰ ਦਾ ਵਚਨ ਕੀ ਕਹਿੰਦਾ ਅਤੇ ਕਿੰਨਾ ਅਧਿਕਾਰ ਅਤੇ ਕਿੰਨੀ ਪਾਵਰ ਨਾਲ ਸਾਨੂੰ ਦੱਸਦਾ ਕਿ ਸਾਨੂੰ ਡਰਨ ਦੀ ਲੋੜ ਨਹੀਂ, ਸਾਡੇ ਲਈ ਆਲਰੇਡੀ ਕੀਮਤ ਅਦਾ ਕਰ ਦਿੱਤੀ ਗਈ ਹੈ। ਅੱਜ ਮੈਂ ਤੁਹਾਨੂੰ ਦੱਸਾਂਗਾ ਵਚਨ ਵਿੱਚੋਂ ਕਿ ਕਿਸ ਤਰ੍ਹਾਂ ਸਾਡੀ ਲਾਈਫ ਦੀ 3 ਸਟੇਜਸ ਵਾਸਤੇ ਯਿਸੂ ਮਸੀਹ ਨੇ ਕੀਮਤ ਅਦਾ ਕਰ ਦਿੱਤੀ ਗਈ ਹੈ, ਪਾਪ ਦਾ ਸਾਡੇ ਉੱਤੇ ਕੋਈ ਅਧਿਕਾਰ ਨਹੀਂ। ਅਸੀਂ ਰੁਕਾਂਗੇ ਇੱਕ ਬ੍ਰੇਕ ਦੇ ਲਈ, ਬ੍ਰੇਕ ਤੋਂ ਬਾਅਦ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ।
ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ। ਅਸੀਂ ਸਿੱਖ ਰਹੇ ਹਾਂ ਕਿ ਕਿੱਦਾਂ ਪ੍ਰਭੂ ਯਿਸੂ ਮਸੀਹ ਦਾ ਲਹੂ ਜੋ ਸਾਡੇ ਲਈ ਵਹਾਇਆ ਗਿਆ ਸਾਡੀ ਲਾਈਫ ਨੂੰ ਪ੍ਰੋਟੈਕਟ ਕਰਦਾ। ਮੈਂ ਤੁਹਾਨੂੰ ਦੱਸਿਆ ਯਿਸੂ ਮਸੀਹ ਦੇ ਪੈਦਾ ਹੋਣ ਤੋਂ 8ਵੇਂ ਦਿਨ ਉਹਦਾ ਖਤਨਾ ਕੀਤਾ ਗਿਆ। ਉਸ ਟਾਈਮ ਉਹਨਾਂ ਦੇ ਲਹੂ ਵਹਾਉਣ ਦੀ ਜੋ ਉੱਥੇ ਪ੍ਰਥਾ ਸੀ ਉਹਨੂੰ ਪੂਰਾ ਕੀਤਾ ਗਿਆ। ਕਿਉਂ ਪੂਰਾ ਕੀਤਾ ਗਿਆ? ਲੋਕ ਉਹਨੂੰ ਕਹਿੰਦੇ ਸੀਗੇ ਕਿ ਤੂੰ ਵਿਵਸਥਾ ਨੂੰ ਖਤਮ ਕਰ ਰਿਹਾ। ਉਹਨੇ ਕਿਹਾ ਮੈਂ ਵਿਵਸਥਾ ਨੂੰ ਖਤਮ ਕਰਨ ਨਹੀਂ ਆਇਆ, ਮੈਂ ਵਿਵਸਥਾ ਨੂੰ ਪੂਰਾ ਕਰਨ ਆਇਆ। ਯਿਸੂ ਮਸੀਹ ਨੇ ਆਪਣਾ ਲਹੂ ਵਹਾ ਕੇ ਉਸ ਜਗ੍ਹਾ 'ਤੇ ਇਸ ਚੀਜ਼ ਨੂੰ ਦਰਸਾਇਆ ਕਿ ਤੁਹਾਡਾ ਬਚਪਨ ਤੋਂ ਤੁਹਾਡਾ ਪ੍ਰੋਟੈਕਟ ਹੋਣਾ ਮੇਰੇ ਵੱਲੋਂ ਨਿਰਧਾਰਿਤ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਲੂਕਾ ਰਚੀ ਸੁਸਮਾਚਾਰ ਉਹਦਾ 22 ਅਧਿਆਏ ਉਹਦੀ 39 ਆਇਤ ਤੋਂ ਮੈਂ ਤੁਹਾਡੇ ਲਈ ਪੜ੍ਹਦਾ। ਇੱਥੇ ਲਿਖਿਆ, ਯਿਸੂ ਆਪਣੀ ਰੀਤ ਦੇ ਅਨੁਸਾਰ ਜਤੂਨ ਪਹਾੜ ਉੱਤੇ ਗਏ। ਉਹਨਾਂ ਨੇ ਦੇ ਚੇਲੇ ਵੀ ਉਹਨਾਂ ਦੇ ਪਿੱਛੇ ਪਿੱਛੇ ਗਏ। ਜਦੋਂ ਉਹ ਉਸ ਥਾਂ 'ਤੇ ਪਹੁੰਚ ਗਏ ਉਹਨਾਂ ਨੇ ਆਪਣੇ ਚੇਲਿਆਂ ਨੂੰ ਕਿਹਾ, ਪ੍ਰਾਰਥਨਾ ਕਰੋ ਕਿ ਤੁਸੀਂ ਪਰਤਾਵੇ ਵਿੱਚ ਨਾ ਪਓ। ਯਿਸੂ ਆਪ ਥੋੜ੍ਹਾ ਜਿਹਾ ਅੱਗੇ ਗਏ ਅਤੇ ਗੋਡਿਆਂ ਪਰਨੇ ਹੋ ਕੇ ਪ੍ਰਾਰਥਨਾ ਕਰਨ ਲੱਗੇ, ਹੇ ਪਿਤਾ ਜੇਕਰ ਤੇਰੀ ਮਰਜ਼ੀ ਹੋਵੇ ਤਾਂ ਇਹ ਦੁੱਖ ਦਾ ਭਰਿਆ ਹੋਇਆ ਪਿਆਲਾ ਮੇਰੇ ਤੋਂ ਦੂਰ ਕਰ, ਫਿਰ ਵੀ ਮੇਰੀ ਨਹੀਂ ਤੇਰੀ ਮਰਜ਼ੀ ਪੂਰੀ ਹੋ ਜਾਵੇ। ਉਸ ਵੇਲੇ ਇੱਕ ਸਵਰਗ ਦੂਤ ਉਹਨਾਂ ਨੂੰ ਦਿਖਾਈ ਦਿੱਤਾ ਜੋ ਉਹਨਾਂ ਨੂੰ ਸਹਾਰਾ ਦੇ ਰਿਹਾ ਸੀ। ਯਿਸੂ ਬਹੁਤ ਦੁਖੀ ਸਨ, ਉਹ ਹੋਰ ਜ਼ਿਆਦਾ ਜੋਸ਼ ਵਿੱਚ ਆ ਕੇ ਪ੍ਰਾਰਥਨਾ ਕਰਨ ਲੱਗੇ। ਉਹਨਾਂ ਦਾ ਮੁੜਕਾ ਯਾਨੀ ਕਿ ਉਹਨਾਂ ਦਾ ਪਸੀਨਾ ਲਹੂ ਦੀਆਂ ਬੂੰਦਾਂ ਦੀ ਤਰ੍ਹਾਂ ਜ਼ਮੀਨ ਉੱਤੇ ਡਿੱਗ ਰਿਹਾ ਸੀ। ਹਾਲੇਲੂਇਆ! ਇਹ ਉਹ ਸਟੇਜ ਸੀ ਜਦੋਂ ਯਿਸੂ ਮਸੀਹ ਨੂੰ ਕਰੂਸੀਫਾਈ ਕਰਨਾ ਸੀ। ਕਰੂਸੀਫਿਕੇਸ਼ਨ ਤੋਂ ਪਹਿਲਾਂ ਬਾਈਬਲ ਦੱਸਦੀ ਆ ਉਹ ਗਤਸਮਨੀ ਬਾਗ ਦੇ ਵਿੱਚ ਗਏ ਚੇਲਿਆਂ ਦੇ ਨਾਲ, ਉੱਥੇ ਜਾ ਕੇ ਪ੍ਰਾਰਥਨਾ ਕਰਨ ਲੱਗੇ। ਉਹ ਬਹੁਤ ਵਿਆਕਲ ਸੀ, ਦੁਖੀ ਸੀ। ਦੁਖੀ ਇਸ ਗੱਲ ਤੋਂ ਨਹੀਂ ਕਿ ਉਹਨਾਂ ਨੂੰ ਕਰੂਸੀਫਾਈ ਕੀਤਾ ਜਾਣਾ ਸੀ, ਦੁਖੀ ਇਸ ਗੱਲ ਤੋਂ ਸੀ ਕਿ ਉਹ ਵਕਤ ਜਦੋਂ ਉਹਨਾਂ ਉੱਤੇ ਸਾਰੀ ਸੰਸਾਰ ਸਾਰੀ ਦੁਨੀਆ ਦਾ ਪਾਪ ਹੋਏਗਾ ਉਸ ਟਾਈਮ ਪਿਤਾ ਉਹਨਾਂ ਨੂੰ ਛੱਡ ਦੇਵੇਗਾ, ਕਿਉਂਕਿ ਪਰਮੇਸ਼ੁਰ ਪਾਪ ਦੇ ਨਾਲ ਖੜ੍ਹਾ ਨਹੀਂ ਰਹਿ ਸਕਦਾ। ਉਹ ਇਸ ਗੱਲ ਤੋਂ ਦੁਖੀ ਸੀ ਅਤੇ ਉਹ ਇੰਨੀ ਜੋਸ਼ ਦੇ ਵਿੱਚ ਪ੍ਰਾਰਥਨਾ ਕਰ ਰਹੇ ਸੀ। ਬਾਈਬਲ ਕਹਿੰਦੀ ਉਹਨਾਂ ਦਾ ਪਸੀਨਾ ਲਹੂ ਬਣ ਕੇ ਗਿਰ ਰਿਹਾ ਸੀ। ਦੂਸਰੀ ਵਾਰ ਯਿਸੂ ਮਸੀਹ ਨੇ ਆਪਣਾ ਲਹੂ ਗਤਸਮਨੀ ਬਾਗ ਦੇ ਵਿੱਚ ਵਹਾਇਆ। ਕਿਸ ਟਾਈਮ 'ਤੇ ਵਹਾਇਆ? ਜਦੋਂ ਉਹ 33.5 ਸਾਲ ਦੇ ਸੀ, ਆਪਣੀ ਜਵਾਨੀ ਦੇ ਵਿੱਚ। ਯਿਸੂ ਮਸੀਹ ਨੇ ਆਪਣੇ ਵਚਨ ਦੇ ਦੁਆਰਾ ਇਹ ਸੁਨੇਹਾ ਦਿੱਤਾ ਕਿ ਤੇਰੀ ਜਵਾਨੀ ਨੂੰ ਪ੍ਰੋਟੈਕਟ ਕਰਨ ਲਈ ਮੈਂ ਆਪਣੀ ਜਵਾਨੀ ਦੇ ਵੇਲੇ ਆਪਣੇ ਲਹੂ ਨੂੰ ਦਿੱਤਾ। ਇਹ ਦੂਸਰਾ ਲਹੂ ਵਹਾਉਣ ਦਾ ਟਾਈਮ ਸੀ ਜੋ ਸਾਡੀ ਲਾਈਫ ਦੀ ਦੂਸਰੀ ਸਟੇਜ ਨੂੰ ਪ੍ਰੋਟੈਕਟ ਕਰਦਾ, ਜੋ ਸਾਨੂੰ ਦੱਸਦਾ ਕਿ ਯਿਸੂ ਮਸੀਹ ਸਾਡੀ ਜਵਾਨੀ ਨੂੰ ਪ੍ਰੋਟੈਕਟ ਕਰ ਸਕਦਾ। ਬਾਈਬਲ ਕਹਿੰਦੀ ਜਵਾਨੀ 'ਚ ਆਪਣੇ ਸਿਰਜਣਹਾਰ ਨੂੰ ਯਾਦ ਰੱਖ। ਹਾਲੇਲੂਇਆ! ਬਾਈਬਲ ਕਹਿੰਦੀ ਕੋਈ ਤੇਰੀ ਜਵਾਨੀ ਨੂੰ ਤੁੱਛ ਨਾ ਜਾਣੇ, ਨਿਕੰਮਾ ਨਾ ਜਾਣੇ। ਕਿਉਂ? ਕਿਉਂਕਿ ਸਾਡੀ ਜਵਾਨੀ ਇਸੇ ਲਈ ਬਚਾਈ ਗਈ ਕਿਉਂਕਿ ਯਿਸੂ ਮਸੀਹ ਨੇ ਜਵਾਨੀ ਦੇ ਵਿੱਚ ਆਪਣੇ ਲਹੂ ਨੂੰ ਵਹਾਇਆ। ਹਾਲੇਲੂਇਆ! ਉਹਨੇ ਕਿਹਾ ਕਿ ਬਚਪਨ ਤੋਂ ਆਪਣਾ ਲਹੂ ਵਹਾ ਕੇ ਤੁਹਾਡੀ ਪਹਿਲੀ ਸਟੇਜ ਨੂੰ ਮੈਂ ਪ੍ਰੋਟੈਕਟ ਕੀਤਾ। ਜਵਾਨੀ ਦੇ ਵਿੱਚ ਆਪਣੇ ਲਹੂ ਨੂੰ ਵਹਾ ਕੇ ਮੈਂ ਤੁਹਾਡੀ ਜਵਾਨੀ ਨੂੰ ਪ੍ਰੋਟੈਕਟ ਕੀਤਾ। ਅਤੇ ਫਿਰ ਜੇ ਤੁਸੀਂ ਇਹਨੂੰ ਅੱਗੇ ਪੜ੍ਹਦੇ ਹੋ ਤਾਂ ਅੱਗੇ ਤੁਹਾਨੂੰ ਮਿਲਦਾ ਉਹਦੇ 23 ਅਧਿਆਏ ਦੀ ਜੇ 26 ਆਇਤ ਤੁਸੀਂ ਪੜ੍ਹੋਗੇ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਯਿਸੂ ਮਸੀਹ ਨੇ ਆਪਣੇ ਆਪ ਨੂੰ ਸਲੀਬੀ ਮੌਤ ਦੇ ਲਈ ਦਿੱਤਾ। ਬਾਈਬਲ ਦੱਸਦੀ ਹੈ ਕਿ ਉਹਨੂੰ ਸਲੀਬ 'ਤੇ ਉੱਤੇ ਉਹਨੂੰ ਮੌਤ ਦਿੱਤੀ ਗਈ, ਉਹ ਸਾਰੀ ਤਿਆਰੀ ਕੀਤੀ ਗਈ, ਉਹਦੇ ਹੱਥਾਂ ਪੈਰਾਂ 'ਚ ਕਿੱਲਾਂ ਠੋਕੀਆਂ ਗਈਆਂ, ਉਹਨੂੰ ਕੰਢਿਆਂ ਦਾ ਤਾਜ ਪਾਇਆ ਗਿਆ, ਉਹਨੇ ਕਰੂਸ ਦੇ ਉੱਪਰ ਆਪਣੇ ਬਲੱਡ ਦੀ ਆਪਣੇ ਖੂਨ ਦਾ ਇੱਕ ਇੱਕ ਕਤਰਾ ਵਹਾ ਦਿੱਤਾ। ਇੱਕ ਇੱਕ ਕਤਰਾ ਕਾਹਦੇ ਲਈ? ਯੋਹੰਨਾ 3:16 ਕਹਿੰਦਾ, ਪਰਮੇਸ਼ੁਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜੋ ਕੋਈ ਉਹਦੇ 'ਤੇ ਫੇਤ ਕਰੇ ਉਹ ਨਾਸ਼ ਨਾ ਹੋਵੇ ਪਰ ਅਨੰਤ ਜੀਵਨ ਪਾਏ। ਉਹ ਤੁਹਾਡੇ ਬੁਢਾਪੇ ਤੱਕ ਵੀ ਤੁਹਾਨੂੰ ਬਚਾਉਣ ਵਿੱਚ ਸਮਰੱਥੀ। ਉਹਨੇ ਆਪਣਾ ਲਹੂ ਵਹਾਇਆ। ਹਾਲੇਲੂਇਆ! ਬਚਪਨ 'ਚ ਉਹਨੇ ਖਤਨੇ ਦੇ ਦੁਆਰਾ ਆਪਣਾ ਲਹੂ ਦੇ ਕੇ ਦੱਸਿਆ ਕਿ ਤੁਹਾਡਾ ਬਚਪਨ, ਤੁਹਾਡੇ ਬੱਚੇ ਪ੍ਰੋਟੈਕਟਡ ਨੇ ਜੇ ਤੁਸੀਂ ਯਿਸੂ ਮਸੀਹ 'ਤੇ ਫੇਤ ਕਰਦੇ ਹੋ। ਉਹਨੇ ਆਪਣਾ ਨਿਸ਼ਕਲੰਕ ਮੇਮਣੇ ਦਾ ਲਹੂ ਵਹਾ ਕੇ ਉਸ ਬਲੀਦਾਨ ਨੂੰ ਪੂਰਾ ਕੀਤਾ ਜੋ ਸਾਡੇ ਪਾਪਾਂ ਦੇ ਵਾਸਤੇ ਸੀ। ਜੇ ਤੁਹਾਡੀ ਜਵਾਨੀ ਦੇ ਵਿੱਚ ਤੁਸੀਂ ਹੋ, ਤੁਸੀਂ ਉਸ ਟਾਈਮ ਯਿਸੂ ਮਸੀਹ ਨੂੰ ਅੰਗੀਕਾਰ ਕਰਦੇ ਹੋ, ਉਹਨੇ ਗਤਸਮਨੀ ਬਾਗ ਦੇ ਵਿੱਚ ਆਪਣੇ ਲਹੂ ਨੂੰ ਵਹਾ ਕੇ ਤੁਹਾਡੇ ਪਾਪਾਂ ਦੇ ਲਈ ਫਿਦੇ ਨੂੰ ਦਿੱਤਾ, ਉਸ ਬਲੀਦਾਨ ਨੂੰ ਪੂਰਾ ਕੀਤਾ। ਅਤੇ ਜੇ ਤੁਸੀਂ ਬੁਢਾਪੇ ਵਿੱਚ ਜਾਂ ਕਿਸੇ ਵੀ ਸਟੇਜ ਦੇ ਵਿੱਚੋਂ, ਜੇ ਤੁਸੀਂ ਚਿੰਤਾ ਦੇ ਵਿੱਚੋਂ ਕੀ ਹੋਏਗਾ ਮੇਰਾ, ਇਹ ਜ਼ਿੰਦਗੀ ਇੱਕ ਦਿਨ ਖਤਮ ਹੋ ਜਾਏਗੀ, ਇਸ ਜ਼ਿੰਦਗੀ ਤੋਂ ਜਾਣ ਤੋਂ ਬਾਅਦ ਕਿੱਥੇ ਜਾ ਰਿਹਾ ਮੈਂ, ਕੀ ਮੈਂ ਸਵਰਗ ਦਾ ਅਧਿਕਾਰੀ ਹੋਵਾਂਗਾ ਜਾਂ ਨਰਕ ਦੇ ਉਸ ਅੱਗ ਅਤੇ ਗੰਧਕ ਦੀ ਝੀਲ ਮੇਰੀ ਵੇਟ ਕਰ ਰਹੀ ਹੈ। ਜੇ ਤੁਸੀਂ ਇਸ ਚਿੰਤਾ ਦੇ ਵਿੱਚੋਂ, ਚਿੰਤਾ ਦੀ ਲੋੜ ਨਹੀਂ, ਤੁਸੀਂ ਕਿਸੇ ਵੀ ਲਾਈਫ ਦੇ ਸਟੇਜ 'ਤੇ ਹੋਵੋ, ਯਿਸੂ ਮਸੀਹ ਨੇ ਕਰੂਸ ਦੇ ਉੱਤੇ ਆਪਣੀ ਖੂਨ ਦੇ ਇੱਕ ਇੱਕ ਕਤਰੇ ਨੂੰ ਵਹਾ ਦਿੱਤਾ। ਯਿਸੂ ਮਸੀਹ ਨੇ ਕਿਹਾ, ਜੋ ਕੋਈ ਮੇਰੇ 'ਤੇ ਫੇਤ ਕਰੇਗਾ ਉਹ ਨਾਸ਼ ਨਹੀਂ ਹੋਏਗਾ ਪਰ ਅਨੰਤ ਜੀਵਨ ਦਾ ਅਧਿਕਾਰੀ ਹੋਏਗਾ। ਅੱਜ ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਕਿ ਦੁਨੀਆ 'ਚ ਕੀ ਹੋ ਰਿਹਾ, ਸਾਨੂੰ ਪਤਾ। ਬਾਈਬਲ ਕਹਿੰਦੀ, ਪੌਲੂਸ ਨੇ ਕਿਹਾ, ਜੀਣਾ ਮੇਰੇ ਲਈ ਮਸੀਹ 'ਤੇ ਮਰਨਾ ਲਾਭ ਹੈ। ਜੇ ਮੈਂ ਜੀ ਰਿਹਾ ਤਾਂ ਮੈਂ ਮਸੀਹ ਨੂੰ ਜਾਣਦਾ, ਮੈਂ ਉਹਨੂੰ ਆਪਣਾ ਉਧਾਰ ਕਰਤਾ ਮੰਨ ਲਿਆ,
ਜ਼ਿੰਦਗੀ ਮੇਰੇ ਲਈ ਹੁਣ ਹਾਰਡ ਨਹੀਂ, ਜ਼ਿੰਦਗੀ ਮੇਰੇ ਲਈ ਸਟਰਗਲ ਨਹੀਂ। ਜਦ ਤੱਕ ਮੈਂ ਜੀਵਾਂਗਾ ਯਿਸ਼ੂ ਮਸੀਹ ਦੇ ਨਾਮ ਦਾ ਪ੍ਰਚਾਰ ਕਰਾਂਗਾ, ਅਤੇ ਜੇ ਮੈਂ ਉਸ ਰੈਪਚਰ ਤੋਂ ਪਹਿਲਾਂ ਯਿਸ਼ੂ ਮਸੀਹ ਦੇ ਬੱਦਲਾਂ 'ਤੇ ਆਉਣ ਤੋਂ ਪਹਿਲਾਂ ਜੇ ਮੈਂ ਮਰ ਵੀ ਗਿਆ ਤਾਂ ਵੀ, ਉਹ ਕਹਿੰਦਾ ਮਰਨਾ ਮੇਰੇ ਲਈ ਲਾਭ ਹੈ, ਤਾਂ ਵੀ ਮੈਂ ਸਵਰਗ ਦੇ ਵਿੱਚ ਜਾ ਰਿਹਾ। ਉਹਨੂੰ ਇਸ ਗੱਲ ਦਾ ਪਤਾ ਸੀ ਕਿ ਮੈਂ ਮਰਨ ਤੋਂ ਬਾਅਦ ਕਿੱਥੇ ਜਾ ਰਿਹਾ। ਕੀ ਤੁਹਾਨੂੰ ਪਤਾ ਹੈ ਤੁਸੀਂ ਕਿੱਥੇ ਜਾ ਰਹੇ ਹੋ? ਕੀ ਮੈਨੂੰ ਪਤਾ ਮੈਂ ਕਿੱਥੇ ਜਾ ਰਿਹਾ? ਮੇਰੇ ਪਿਆਰਿਓ, ਯਿਸ਼ੂ ਮਸੀਹ ਨੇ ਕਿਹਾ ਕਿ ਤੇਰੇ ਬਚਪਨ ਤੋਂ ਲੈ ਕੇ, ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਮੈਂ ਤੈਨੂੰ ਪ੍ਰੋਟੈਕਟ ਕਰਨ ਲਈ ਆਪਣੇ ਲਹੂ ਨੂੰ ਬਹਾਇਆ। ਉਹਨੇ ਆਪਣੇ ਲਹੂ ਦਾ ਇੱਕ ਇੱਕ ਕਤਰਾ ਬਹਾ ਦਿੱਤਾ। ਜਦੋਂ ਜੀ ਉੱਠਣ ਤੋਂ ਬਾਅਦ ਆਪਣੇ ਚੇਲਿਆਂ ਨੂੰ ਉਹ ਦਿਖਾਈ ਦਿੱਤਾ, ਉਹਨੇ ਥੋਮਾ ਨੂੰ ਕਿਹਾ ਮੈਨੂੰ ਹੱਥ ਲਗਾ ਕੇ ਦੇਖ, ਮੇਰੇ ਜ਼ਖਮ ਦੇ ਵਿੱਚ ਆਪਣੀ ਉਂਗਲ ਨੂੰ ਪਾ ਕੇ ਦੇਖ, ਜਿੱਥੇ ਮੇਰੇ ਨੇਜ਼ਾ ਮਾਰਿਆ ਗਿਆ ਉਸ ਜਗ੍ਹਾ 'ਤੇ ਆਪਣੇ ਹੱਥ ਨੂੰ ਪਾ ਕੇ ਦੇਖ, ਮੈਂ ਉਹੀ ਯਿਸੂ ਮਸੀਹ ਹਾਂ ਜਿਹਨੂੰ ਕਰੂਸ ਦੇ ਉੱਤੇ ਨੇਜ਼ਾ ਮਾਰਿਆ ਗਿਆ ਸੀ। ਉਹਨੇ ਕਿਹਾ ਮੈਨੂੰ ਹੱਥ ਲਗਾ, ਮੈਂ ਭੂਤ ਨਹੀਂ ਹਾਂ, ਭੂਤ ਦੇ ਹੱਡੀ ਅਤੇ ਮਾਸ ਨਹੀਂ ਹੁੰਦਾ। ਯਿਸੂ ਮਸੀਹ ਨੇ ਹੱਡੀ ਮਾਸ ਅਤੇ ਲਹੂ ਨਹੀਂ ਕਿਹਾ। ਜੇ ਅਸੀਂ ਪੁੱਛੀਏ ਪਰਮੇਸ਼ੁਰ ਲਹੂ ਕਿੱਥੇ ਗਿਆ, ਉਹ ਕਹਿੰਦਾ ਲਹੂ ਤੇਰੇ ਵਾਸਤੇ ਮੈਂ ਕਰੂਸ ਦੇ ਉੱਤੇ ਬਹਾ ਦਿੱਤਾ, ਤੇਰੇ ਪਾਪਾਂ ਦੇ ਵਾਸਤੇ ਉਸ ਬਲੀ ਨੂੰ ਮੈਂ ਦਿੱਤਾ, ਉਸ ਇੱਕ ਉੱਤਮ ਬਲੀਦਾਨ ਨੂੰ ਮੈਂ ਦੇਖ ਕੇ ਆਪਣੇ ਆਪ ਨੂੰ ਪਿਤਾ ਦੇ ਅੱਗੇ ਮੈਂ ਉਂਡੇਲ ਦਿੱਤਾ ਤਾਂ ਕਿ ਤੁਸੀਂ ਪਾਪਾਂ ਤੋਂ ਛੁੱਟ ਜਾਓ। ਹਾਲੇਲੂਇਆ। ਅੱਜ ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਕਿ ਅਸੀਂ ਕਿੱਥੇ ਜਾਵਾਂਗੇ, ਸਾਡੇ ਨਾਲ ਕੀ ਹੋਏਗਾ। ਪਤਰਸ ਨੇ ਪੁੱਛਿਆ ਪਰਮੇਸ਼ੁਰ ਅਸੀਂ ਸਭ ਕੁਝ ਛੱਡ ਕੇ ਤੇਰੇ ਪਿੱਛੇ ਆ ਗਏ ਹਾਂ, ਸਾਨੂੰ ਕੀ ਮਿਲੇਗਾ? ਯਿਸੂ ਮਸੀਹ ਨੇ ਕਿਹਾ ਇਸ ਜ਼ਮੀਨ ਦੇ ਉੱਤੇ 100 ਗੁਣਾ ਅਤੇ ਸਮਾਨ ਦੇ ਵਿੱਚ ਅਨੰਤ ਜੀਵਨ। ਹਾਲੇਲੂਇਆ। ਮੇਰੇ ਪਿਆਰੇ, ਉਹ ਕਿਤੇ ਸਾਡੀ ਦੌੜ ਹਵਾ 'ਚ ਮੁੱਕੇ ਮਾਰਨ ਵਾਲੀ ਨਾ ਹੋਵੇ, ਅਸੀਂ ਬਿਨਾਂ ਨਿਸ਼ਾਨੇ ਦੇ ਨਾ ਦੌੜਦੇ ਹੋਈਏ। ਯਿਸੂ ਮਸੀਹ ਪ੍ਰੋਮਿਸ ਕਰਦਾ ਕਿ ਤੇਰਾ ਬਚਪਨ, ਜਵਾਨੀ ਅਤੇ ਬੁਢਾਪੇ ਦੀ ਮੈਂ ਤੈਨੂੰ ਸਿਕਿਉਰਿਟੀ ਦਿੰਦਾ, ਤੂੰ ਸਵਰਗ ਦਾ ਅਧਿਕਾਰੀ ਹੋਏਗਾ। ਹਾਲੇਲੂਇਆ। ਅਸੀਂ ਰੁਕਾਂਗੇ ਇੱਕ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਮੈਂ ਤੁਹਾਡੇ ਸਾਰਿਆਂ ਲਈ ਪ੍ਰਾਰਥਨਾ ਕਰਾਂਗਾ, ਅਤੇ ਮੈਂ ਤੁਹਾਨੂੰ ਦੱਸਾਂਗਾ ਪਰਮੇਸ਼ੁਰ ਦਾ ਵਚਨ ਕਿਸ ਤਰ੍ਹਾਂ ਇਸ ਗੱਲ ਨੂੰ ਸ਼ਿਓਰ ਕਰਦਾ ਕਿ ਉਹ ਤੁਹਾਡਾ ਬਚਪਨ, ਜਵਾਨੀ ਅਤੇ ਬੁਢਾਪੇ ਨੂੰ ਪੂਰੀ ਤਰ੍ਹਾਂ ਨਾਲ ਪ੍ਰੋਟੈਕਟ ਕਰਨ 'ਚ ਸਮਰਥੀ ਆ। ਸੁਆਣ ਵਾਲਾ ਹੈ, ਬੇਦਾਰ ਰਹਿਣਾ ਹਰਦਮ ਯਸੁਆਣ ਵਾਲਾ ਹੈ, ਜਲਾਏ ਰੱਖਣਾ ਯਸੁਆਣ ਵਾਲਾ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ। ਅਸੀਂ ਦੇਖ ਰਹੇ ਹਾਂ ਕਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਸਾਡੀ ਲਾਈਫ ਦੀ ਹਰ ਸਟੇਜ ਦੇ ਵਿੱਚ ਪ੍ਰੋਟੈਕਟ ਕਰਨ, ਬਚਾਉਣ ਦੇ ਵਿੱਚ ਸਮਰਥੀ ਹੈ। ਹਾਲੇਲੂਇਆ। ਮੈਂ ਤੁਹਾਨੂੰ ਦੱਸਿਆ ਕਿ ਯਿਸੂ ਮਸੀਹ ਨੇ ਆਪਣਾ ਲਹੂ ਸਭ ਤੋਂ ਪਹਿਲਾਂ ਉਹਦੇ ਜਨਮ ਤੋਂ ਬਾਅਦ 8ਵੇਂ ਦਿਨ ਜਦੋਂ ਖਤਨਾ ਕੀਤਾ ਗਿਆ ਉਦੋਂ ਬਹਾਇਆ। ਫਿਰ ਉਹਨੇ ਗਤਸਮਨੀ ਬਾਗ ਦੇ ਵਿੱਚ ਕਰੂਸੀਫਿਕੇਸ਼ਨ ਤੋਂ ਪਹਿਲਾਂ ਉਹਦਾ ਪਸੀਨਾ ਲਹੂ ਬਣ ਕੇ ਗਿਰ ਰਿਹਾ ਸੀ, ਅਤੇ ਤੀਸਰੀ ਵਾਰ ਜਦੋਂ ਕਰੂਸ ਦੇ ਉੱਤੇ ਉਹਨੇ ਆਪਣਾ ਲਹੂ ਬਹਾਇਆ। ਇਹਨਾਂ ਤਿੰਨਾਂ ਸਟੇਜਸ ਦੇ ਵਿੱਚ ਉਹਨੇ ਆਪਣਾ ਲਹੂ ਦੇ ਕੇ ਦੱਸਿਆ ਕਿ ਤੁਹਾਡਾ ਬਚਪਨ, ਜਵਾਨੀ ਅਤੇ ਬੁਢਾਪਾ ਕੋਈ ਵੀ ਸਟੇਜ ਕਿਉਂ ਨਾ ਹੋਵੇ, ਮੇਰਾ ਲਹੂ ਸਾਮਰਥੀ ਹੈ ਉਹਨੂੰ ਢੱਕਣ ਦੇ ਲਈ, ਉਹਨੂੰ ਧੋਣ ਦੇ ਲਈ, ਉਹਨੂੰ ਬਿਲਕੁਲ ਸ਼ੁੱਧ ਅਤੇ ਸਾਫ਼ ਕਰਕੇ ਪਰਮੇਸ਼ੁਰ ਦੇ ਸਾਹਮਣੇ ਤੁਹਾਨੂੰ ਖੜ੍ਹਾ ਕਰਨ ਦੇ ਲਈ। ਹਾਲੇਲੂਇਆ। ਆਓ ਇੱਕ ਹੋਰ ਅਧਿਆਇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਜਿਸ ਤੋਂ ਬਾਅਦ ਮੈਂ ਤੁਹਾਡੇ ਸਾਰਿਆਂ ਦੇ ਲਈ ਪ੍ਰਾਰਥਨਾ ਕਰਾਂਗਾ। ਅਸੀਂ ਦੇਖਾਂਗੇ ਮੱਤੀ ਰਚੀ ਸੁਸਮਾਚਾਰ
15 ਅਧਿਆਇ ਉਹਦੀ 32 ਆਇਤ ਤੋਂ ਇੱਥੇ ਲਿਖਿਆ, ਯੇਸ਼ੂ ਨੇ ਆਪਣੇ ਚੇਲਿਆਂ ਨੂੰ ਕੋਲ ਸੱਦਿਆ ਤੇ ਕਿਹਾ, ਮੈਨੂੰ ਇਹਨਾਂ ਲੋਕਾਂ ਉੱਤੇ ਤਰਸ ਆ ਰਿਹਾ ਹੈ। 3 ਦਿਨਾਂ ਤੋਂ ਇਹ ਲੋਕ ਮੇਰੇ ਨਾਲ ਹਨ ਅਤੇ ਹੁਣ ਇਹਨਾਂ ਕੋਲ ਖਾਣ ਨੂੰ ਕੁਝ ਨਹੀਂ ਰਿਹਾ। ਮੈਂ ਇਹਨਾਂ ਨੂੰ ਖਾਲੀ ਪੇਟ ਘਰਾਂ ਨੂੰ ਨਹੀਂ ਘੱਲਣਾ ਚਾਹੁੰਦਾ ਹਾਂ। ਇਸ ਤਰ੍ਹਾਂ ਹੋ ਸਕਦਾ ਹੈ ਕਿ ਉਹ ਰਾਹ ਵਿੱਚ ਹੀ ਨਿਟਾਲ ਹੋ ਜਾਣ। ਚੇਲਿਆਂ ਨੇ ਉਸ ਨੂੰ ਉੱਤਰ ਦਿੱਤਾ, ਅਸੀਂ ਇਸ ਉਜਾੜ ਥਾਂ ਵਿੱਚ ਇਸ ਭੀੜ ਨੂੰ ਰਜਾਉਣ ਲਈ ਕਿੱਥੋਂ ਭੋਜਨ ਲਿਆਈਏ? ਯੇਸ਼ੂ ਨੇ ਪੁੱਛਿਆ, ਤੁਹਾਡੇ ਕੋਲ ਕਿੰਨੀਆਂ ਰੋਟੀਆਂ ਹਨ? ਉਹਨਾਂ ਨੇ ਉੱਤਰ ਦਿੱਤਾ, 7 ਰੋਟੀਆਂ ਅਤੇ ਕੁਝ ਛੋਟੀਆਂ ਮੱਛੀਆਂ। ਫਿਰ ਯੇਸ਼ੂ ਨੇ ਲੋਕਾਂ ਨੂੰ ਆਗਿਆ ਦਿੱਤੀ ਕਿ ਉਹ ਜ਼ਮੀਨ ਉੱਤੇ ਬੈਠ ਜਾਣ। ਇਸ ਦੇ ਪਿੱਛੇ ਯੇਸ਼ੂ ਨੇ 7 ਰੋਟੀਆਂ ਅਤੇ ਮੱਛੀਆਂ ਨੂੰ ਲਿਆ, ਉਹਨਾਂ ਨੇ ਇਹਨਾਂ ਦੇ ਲਈ ਪਰਮੇਸ਼ੁਰ ਦਾ ਧੰਨਵਾਦ ਕੀਤਾ ਅਤੇ ਤੋੜ ਕੇ ਚੇਲਿਆਂ ਨੂੰ ਦੇਣ ਲੱਗੇ ਅਤੇ ਚੇਲੇ ਲੋਕਾਂ ਨੂੰ ਸਭ ਲੋਕਾਂ ਨੇ ਰੱਜ ਕੇ ਭੋਜਨ ਕੀਤਾ। ਇੱਥੋਂ ਤੱਕ ਕਿ ਚੇਲਿਆਂ ਨੇ ਬਚੇ ਹੋਏ ਟੁਕੜਿਆਂ ਦੇ ਭਰੇ ਹੋਏ 7 ਟੋਕਰੇ ਵੀ ਚੁੱਕੇ। ਖਾਣ ਵਾਲਿਆਂ ਦੀ ਗਿਣਤੀ ਔਰਤਾਂ ਅਤੇ ਬੱਚਿਆਂ ਨੂੰ ਛੱਡ ਕੇ 4,000 ਸੀ। ਹਾਲੇਲੂਇਆ। ਬਾਈਬਲ ਦੱਸਦੀ ਹੈ ਕਿ ਯੇਸ਼ੂ ਮਸੀਹ ਜਦੋਂ ਜਾਂਦਾ ਸੀ, ਭੀੜ ਦੀ ਭੀੜ ਉਹਦੇ ਪਿੱਛੇ ਜਾਂਦੀ ਸੀ। ਬਾਈਬਲ ਦੱਸਦੀ ਹੈ ਜਦੋਂ ਬਹੁਤ ਭੀੜ ਉਹਦੇ ਪਿੱਛੇ ਸੀ, ਉਸ ਟਾਈਮ ਯੇਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਹੁਣ ਮੈਂ ਚਾਹੁੰਦਾ ਕਿ ਕਿਉਂਕਿ ਇਹ ਲੋਕ 3 ਦਿਨਾਂ ਤੋਂ ਮੇਰੇ ਪਿੱਛੇ ਆ ਰਹੇ ਨੇ, ਮੈਂ ਚਾਹੁੰਦਾ ਕਿ ਇਹ ਹੁਣ ਇਹਨਾਂ ਨੂੰ ਰੋਟੀ ਦਿੱਤੀ ਜਾਵੇ, ਇਹਨਾਂ ਨੂੰ ਫੂਡ ਦਿੱਤਾ ਜਾਵੇ ਤਾਂ ਕਿ ਇਹ ਵਾਪਸ ਜਦੋਂ ਜਾਣ ਤਾਂ ਰੱਜ ਕੇ ਜਾਣ, ਖਾਲੀ ਪੇਟ ਵਾਪਸ ਨਾ ਜਾਣ, ਨਹੀਂ ਤਾਂ ਇਹ ਟ੍ਰਬਲ 'ਚ ਜਾ ਸਕਦੇ ਨੇ। ਯੇਸ਼ੂ ਮਸੀਹ ਨੇ ਕਿਹਾ ਕਿ 3 ਦਿਨਾਂ ਤੋਂ ਇਹ ਮੇਰੇ ਪਿੱਛੇ ਨੇ। ਕੀ ਦਰਸਾਉਂਦੀ ਹੈ 3 ਦਿਨਾਂ ਦੀ ਕਹੀ ਹੋਈ ਗੱਲ? 3 ਦਿਨਾਂ ਦਾ ਮਤਲਬ ਉਹੀ ਅਗੇਨ 3 ਸਟੇਜਾਂ, ਬਚਪਨ, ਜਵਾਨੀ ਅਤੇ ਬੁਢਾਪਾ। ਜੇ ਤੁਸੀਂ ਬਚਪਨ, ਜਵਾਨੀ ਅਤੇ ਬੁਢਾਪਾ ਇਹਨਾਂ 3 ਸਟੇਜਾਂ ਦੇ ਵਿੱਚ ਯੇਸ਼ੂ ਮਸੀਹ ਦੇ ਪਿੱਛੇ ਚੱਲ ਰਹੇ ਹੋ, ਉਹ ਤੁਹਾਨੂੰ ਭੁੱਖੇ ਵਾਪਸ ਨਹੀਂ ਜਾਣ ਦੇਵੇਗਾ। ਉਹ ਤੁਹਾਡੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰੇਗਾ। ਉਹਨੇ ਕਿਹਾ, ਮੈਂ ਨਹੀਂ ਚਾਹੁੰਦਾ ਕਿ ਇਹ ਇਸੇ ਤਰ੍ਹਾਂ ਵਾਪਸ ਚਲੇ ਜਾਣ। ਇਸ ਤਰ੍ਹਾਂ ਹੋ ਸਕਦਾ ਹੈ ਕਿ ਉਹ ਰਾਹ ਵਿੱਚ ਨਿਟਾਲ ਹੋ ਜਾਣ। ਯੇਸ਼ੂ ਮਸੀਹ ਨਹੀਂ ਚਾਹੁੰਦਾ ਕਿ ਤੁਸੀਂ ਨਿਟਾਲ ਹੋ ਜਾਓ। ਯੇਸ਼ੂ ਮਸੀਹ ਨਹੀਂ ਚਾਹੁੰਦਾ ਕਿ ਤੁਸੀਂ ਟ੍ਰਬਲ ਵਿੱਚ ਜਾਓ, ਪਰ ਉਹਦੇ ਵਾਸਤੇ ਸਾਨੂੰ ਯੇਸ਼ੂ ਮਸੀਹ ਦਾ ਪਿੱਛਾ ਕਰਨਾ ਪਏਗਾ। ਯੇਸ਼ੂ ਮਸੀਹ ਦੇ ਲਈ 3 ਦਿਨ ਲਿਖਿਆ ਕਿ ਉਹਦੇ ਪਿੱਛੇ ਉਹ ਜਾ ਰਹੇ ਸਨ। 3 ਦਿਨ ਮਤਲਬ 3 ਸਟੇਜਸ ਦੇ ਵਿੱਚ। ਜੇ ਅਸੀਂ 3 ਸਟੇਜਸ ਦੇ ਵਿੱਚ ਜੇ ਯੇਸ਼ੂ ਮਸੀਹ ਦੇ ਪਿੱਛੇ ਜਾਣ ਨੂੰ ਤਿਆਰ ਹਾਂ, ਉਹ ਸਾਨੂੰ ਮੁਹੱਈਆ ਕਰਾਏਗਾ, ਸਾਨੂੰ ਨਿਟਾਲ ਨਹੀਂ ਹੋਣ ਦੇਵੇਗਾ। ਬਾਈਬਲ ਕਹਿੰਦੀ, ਮੈਂ ਤੇਰੀ ਚਿੰਤਾ ਕਰਦਾ ਹਾਂ। ਹਾਲੇਲੂਇਆ। ਹੁਣ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਬੋਲਦੇ ਆ ਕਿ ਯੇਸ਼ੂ ਮਸੀਹ ਤਾਂ ਪਰਮੇਸ਼ੁਰ ਸੀ, ਕਿਉਂ ਉਹਨੂੰ ਕਰੂਸ 'ਤੇ ਖੂਨ ਵਹਾਉਣਾ ਪਿਆ, ਕਿਉਂ ਉਹ ਕਰੂਸੀਫਾਈ ਹੋਇਆ? ਉਹ ਮੂੰਹ ਤੋਂ ਬੋਲ ਕੇ ਵੀ ਇਸ ਨੂੰ ਕਰ ਸਕਦਾ ਸੀ। ਹਾਂ, ਉਹ ਕਰ ਸਕਦਾ ਸੀ, ਉਹ ਪਰਮੇਸ਼ੁਰ ਹੈ। ਪਰ ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਚਾਹੁੰਦਾ, ਜੇ ਤੁਹਾਡਾ ਕੋਈ ਬੱਚਾ, ਰੱਬ ਨਾ ਕਰੇ, ਜੇ ਉਹ ਤੁਹਾਨੂੰ ਪਤਾ ਲੱਗੇ ਉਹਦਾ ਐਕਸੀਡੈਂਟ ਹੋ ਗਿਆ ਜਾਂ ਉਹ ਟ੍ਰਬਲ 'ਚ ਚਲਾ ਗਿਆ, ਕੋਈ ਪ੍ਰੋਬਲਮ ਉਹਨੂੰ ਹੋ ਗਈ, ਅਤੇ ਤੁਸੀਂ ਬੈਠੇ ਹੋ ਆਪਣੇ ਆਫਿਸ ਦੇ ਵਿੱਚ, ਕੀ ਕਰੋਗੇ ਤੁਸੀਂ? ਤੁਸੀਂ ਫੋਨ ਕਰੋਗੇ ਆਪਣੇ ਆਫਿਸਰਸ ਨੂੰ, ਆਪਣੇ ਰੱਖੇ ਹੋਏ ਬੰਦਿਆਂ ਨੂੰ ਕਿ ਜਾਓ ਮੇਰੇ ਬੱਚੇ ਦੀ, ਮੇਰੇ ਬੇਟੇ, ਮੇਰੀ ਬੇਟੀ ਦੀ ਜਾ ਕੇ ਤੁਸੀਂ ਸਾਰ ਲਓ, ਤੁਸੀਂ ਉਹਨੂੰ ਟੇਕ ਕੇਅਰ ਕਰੋ? ਜਾਂ ਤੁਸੀਂ ਸਾਰਾ ਕੁਝ ਛੱਡ ਕੇ ਤੁਸੀਂ ਭੱਜ ਕੇ ਜਾਓਗੇ ਕਿ ਮੈਂ ਉਹਨੂੰ ਦੇਖਾਂ ਅਤੇ ਉਹਨੂੰ ਬਚਾਵਾਂ? ਆਫਕੋਰਸ ਅਸੀਂ ਭੱਜ ਕੇ ਜਾਵਾਂਗੇ, ਸਾਨੂੰ ਸਾਰਾ ਕੰਮ ਛੱਡ ਕੇ ਚਾਹੇ ਜਾਣਾ ਪਵੇ। ਕਿਉਂ? ਕਿਉਂਕਿ ਅਸੀਂ ਆਪਣੇ ਬੱਚੇ ਨੂੰ ਪਿਆਰ ਕਰਦੇ ਹਾਂ। ਇਸੇ ਤਰ੍ਹਾਂ ਯੇਸ਼ੂ ਮਸੀਹ ਵੀ ਸਾਨੂੰ ਪਿਆਰ ਕਰਦਾ। ਪਿਤਾ ਨੇ ਆਪਣੇ ਮੁੰਡੇ ਨੂੰ, ਆਪਣੇ ਕਰੈਕਟਰ ਨੂੰ, ਆਪਣੀ ਅਥੋਰਿਟੀ ਨੂੰ ਯੇਸ਼ੂ ਮਸੀਹ ਨੂੰ ਕਿਹਾ ਕਿ ਜਾ ਮੇਰੇ ਬੱਚਿਆਂ ਦੇ ਲਈ ਜਾ ਕੇ ਉਹਨਾਂ ਦੀ ਟੇਕ ਕੇਅਰ ਕਰ, ਉਹਨਾਂ ਲਈ ਆਪਣਾ ਖੂਨ ਵਹਾ। ਇਹ ਕਰੂਸ ਤੁਹਾਡੇ ਅਤੇ ਮੇਰੇ ਲਈ ਸੀ ਜਿਹਨੂੰ ਯੇਸ਼ੂ ਮਸੀਹ ਨੇ ਆਪਣੇ ਉੱਤੇ ਲੈ ਲਿਆ। ਬਾਈਬਲ ਕਹਿੰਦੀ ਕਿ ਜੇ ਅਸੀਂ ਉਹਦੇ 'ਤੇ ਫੇਥ ਕਰਦੇ ਹਾਂ, ਉਹ ਸਾਨੂੰ ਲਾਈਫ ਦੀ ਕਿਸੇ ਵੀ ਸਟੇਜ ਦੇ ਵਿੱਚ ਸਾਨੂੰ ਉਸ ਪਾਪ ਤੋਂ ਛੁਡਾਉਣ ਦੇ ਵਿੱਚ ਸਮਰੱਥੀ ਹੈ, ਸਾਡੀ ਲਾਈਫ ਨੂੰ ਬਚਾਉਣ ਦੇ ਵਿੱਚ ਸਮਰੱਥੀ ਹੈ। ਯਾਦ ਰੱਖੋ, ਯੇਸ਼ੂ ਮਸੀਹ ਕੋਈ ਧਰਮ ਬਣਾਉਣ ਨਹੀਂ ਆਇਆ। ਯੇਸ਼ੂ ਮਸੀਹ ਸਾਡੇ ਸਾਰਿਆਂ ਦਾ ਪਰਮੇਸ਼ੁਰ ਹੈ। ਉਹਨੇ ਸਾਡੇ ਸਾਰਿਆਂ ਨਾਲ ਪਿਆਰ ਕੀਤਾ, ਸਾਡੇ ਸਾਰਿਆਂ ਲਈ ਸਲੀਬ ਦੇ ਉੱਤੇ ਉਸ ਦਰਦਨਾਕ ਮੌਤ ਨੂੰ ਲਿਆ, ਅਤੇ ਉਹ ਕਹਿੰਦਾ ਜੇ ਤੂੰ ਮੇਰੇ 'ਤੇ ਫੇਥ ਕਰੇਗਾ, ਤੇਰਾ ਬਚਪਨ, ਤੇਰੀ ਜਵਾਨੀ, ਤੇਰਾ ਬੁਢਾਪਾ ਮੈਂ ਸਿਕਿਓਰ ਕਰ ਦਿਆਂਗਾ, ਅਤੇ ਸਵਰਗ ਦੇ ਵਿੱਚ ਤੈਨੂੰ ਮੈਂ ਅਧਿਕਾਰੀ ਬਣਾਵਾਂਗਾ। ਹਾਲੇਲੂਇਆ। ਉਸ ਪਾਪ ਦੀ ਮਜ਼ਦੂਰੀ ਮੌਤ ਹੈ, ਬਾਈਬਲ ਕਹਿੰਦੀ, ਜਿਹਨੂੰ ਅਸੀਂ ਖੁਦ ਤੋਂ ਆਪਣੇ ਆਪ ਤੋਂ ਦੂਰ ਨਹੀਂ ਕਰ ਸਕਦੇ। ਜੇ ਇੱਕ ਬੱਚੇ ਨੂੰ ਤੁਸੀਂ ਜੇ ਕੀਚੜ ਦੇ ਵਿੱਚੋਂ ਕੱਢਣਾ, ਤਾਂ ਤੁਸੀਂ ਆਪ ਪਹਿਲਾਂ ਸਾਫ਼ ਹੋਣੇ ਚਾਹੀਦੇ ਹੋ। ਜੇ ਤੁਸੀਂ ਆਪ ਹੀ ਮੈਲੇ ਹੋ, ਆਪ ਹੀ ਗੰਦੇ ਹੋ, ਤੁਸੀਂ ਕਿਸੇ ਨੂੰ ਸਾਫ਼ ਨਹੀਂ ਕਰ ਸਕਦੇ। ਗੰਦਗੀ ਨਾਲ ਗੰਦਗੀ ਨੂੰ ਸਾਫ਼ ਨਹੀਂ ਕੀਤਾ ਜਾ ਸਕਦਾ। ਬਾਈਬਲ ਕਹਿੰਦੀ ਯੇਸ਼ੂ ਮਸੀਹ ਨੇ ਕੋਈ ਪਾਪ ਨਹੀਂ ਕੀਤਾ ਸੀ, ਉਹ ਨਿਸ਼ਕਲੰਕ ਸੀ, ਬਿਨਾਂ ਪਾਪ ਦੇ ਸੀ। ਉਹਨੇ ਕੁਛ ਵੀ ਅਜਿਹਾ ਨਹੀਂ ਕੀਤਾ ਸੀ ਜਿਹਦੇ ਕਰਕੇ ਉਹਨੂੰ ਸਲੀਬ ਦਿੱਤੀ ਜਾਵੇ। ਉਹਨੇ ਬਿਲਕੁਲ ਸਾਫ਼, ਬਿਲਕੁਲ ਕਲੀਨ ਹੁੰਦੇ ਹੋਏ ਸਾਡੇ ਪਾਪ ਦੇ ਲਈ ਆਪਣੇ ਲਹੂ ਨੂੰ ਬਹਾਇਆ, ਤਾਂ ਕਿ ਉਸ ਨਿਸ਼ਕਲੰਕ ਲਹੂ ਦੇ ਬਹਾਏ ਜਾਣ ਨਾਲ ਸਾਡੇ ਪਾਪ ਧੋਤੇ ਜਾ ਸਕਣ, ਅਸੀਂ ਉਸ 'ਚੋਂ ਨਿਕਲ ਸਕੀਏ, ਸਾਫ਼ ਹੋ ਸਕੀਏ। ਹਾਲੇਲੂਇਆ। ਮੇਰਾ ਇਹ ਵਿਸ਼ਵਾਸ ਹੈ ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨਗੇ। ਮੇਰਾ ਇਹ ਵਿਸ਼ਵਾਸ ਹੈ ਜੇ ਤੁਸੀਂ ਆਪਣੇ ਬੱਚਿਆਂ ਦੇ ਲਈ ਚਿੰਤਾ 'ਚੋਂ, ਆਪਣੇ
ਪ੍ਰੈਜ਼ੈਂਟਲੀ ਫਿਊਚਰਲੀ ਚਿੰਤਾ 'ਚੋਂ ਆਪਣੇ ਬਜ਼ੁਰਗਾਂ ਲਈ ਚਿੰਤਾ 'ਚੋਂ ਅੱਜ ਦਾ ਵਚਨ ਤੁਹਾਡੀ ਲਾਈਫ ਦੇ ਵਿੱਚ ਹੈਲਪ ਕਰੇਗਾ। ਅਤੇ ਜੇ ਤੁਸੀਂ ਯਿਸੂ ਮਸੀਹ ਨੂੰ ਆਪਣਾ ਉਧਾਰ ਕਰਤਾ ਗ੍ਰਹਿਣ ਕਰਨਾ ਚਾਹੁੰਦੇ ਹੋ, ਜੇ ਆਪਣੀ ਲਾਈਫ ਉਹਨੂੰ ਸਰੈਂਡਰ ਕਰਨਾ ਚਾਹੁੰਦੇ ਹੋ, ਇਹ ਪ੍ਰਾਰਥਨਾ ਤੁਸੀਂ ਮੇਰੇ ਪਿੱਛੇ ਦੁਹਰਾ ਸਕਦੇ ਹੋ। ਆਓ ਆਪਣੀਆਂ ਅੱਖਾਂ ਨੂੰ ਬੰਦ ਕਰੀਏ ਅਤੇ ਮੈਂ ਤੁਹਾਡੇ ਸਾਰੇ ਲਈ ਦੁਆ ਕਰਾਂਗਾ। ਤੁਸੀਂ ਇਸ ਪ੍ਰਾਰਥਨਾ ਨੂੰ ਮੇਰੇ ਪਿੱਛੇ ਦੁਹਰਾ ਸਕਦੇ ਹੋ। ਯਿਸੂ ਮਸੀਹ ਨਾਸਰੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡਾ ਵਚਨ ਦੱਸਦਾ ਕਿ ਅਸੀਂ ਪਾਪੀ ਲੋਕ ਹਾਂ, ਅਸੀਂ ਆਪਣੇ ਆਪ ਤੋਂ ਛੁੱਟ ਨਹੀਂ ਸਕਦੇ। ਮਹਾਨ ਪਰਮੇਸ਼ਵਰ, ਅਸੀਂ ਆਪਣੇ ਗੁਨਾਹਾਂ ਨੂੰ ਮੰਨਦੇ ਹਾਂ, ਅਸੀਂ ਛੱਡਦੇ ਹਾਂ, ਕਿਉਂਕਿ ਬਾਈਬਲ ਕਹਿੰਦੀ ਹੈ ਜੋ ਆਪਣੇ ਗੁਨਾਹਾਂ ਨੂੰ ਮੰਨਦਾ ਅਤੇ ਛੱਡ ਦਿੰਦਾ ਉਹਦੇ ਗੁਨਾਹ ਮਾਫ਼ ਕੀਤੇ ਜਾਂਦੇ ਆ। ਮਹਾਨ ਪਰਮੇਸ਼ਵਰ, ਅਸੀਂ ਆਪਣਾ ਉਧਾਰ ਕਰਤਾ ਤੁਹਾਨੂੰ ਗ੍ਰਹਿਣ ਕਰਦੇ ਹਾਂ ਤਾਂ ਕਿ ਅਸੀਂ ਆਪਣੀਆਂ ਚਿੰਤਾਵਾਂ, ਆਪਣੇ ਪਾਪਾਂ ਅਤੇ ਆਪਣੀਆਂ ਟ੍ਰਬਲਸ ਤੋਂ ਨਿਕਲ ਜਾਈਏ। ਤੁਸੀਂ ਸਾਨੂੰ ਗ੍ਰਹਿਣ ਕਰੋ, ਆਪਣੇ ਬੇਟੇ ਬੇਟੀਆਂ ਹੋਣ ਦਾ ਅਧਿਕਾਰ ਦਿਓ, ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਅਸੀਂ ਮੰਗਦੇ ਹਾਂ, ਆਮੇਨ। ਮਹਾਨ ਪਰਮੇਸ਼ਵਰ, ਮੈਂ ਦੁਆ ਕਰਦਾ ਇਸ ਵਕਤ ਜਿੰਨੇ ਲੋਕ ਮੈਨੂੰ ਦੇਖ ਰਹੇ ਨੇ, ਖਾਸ ਤੌਰ ਨਾਲ ਅਗਰ ਕੋਈ ਵੀ ਬਿਮਾਰ ਹੈ, ਕਮਜ਼ੋਰ ਹੈ, ਕਿਸੇ ਦੀ ਕੋਈ ਵੀ ਟ੍ਰਬਲ ਹੈ, ਕੋਈ ਇਮੀਗ੍ਰੇਸ਼ਨ ਦੀ ਪ੍ਰੋਬਲਮ ਹੈ, ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਦੀਆਂ ਸਾਰੀਆਂ ਟ੍ਰਬਲਸ ਗਿਰਨ, ਪ੍ਰੋਬਲਮਸ ਜਾਣ, ਤੇਰੇ ਲੋਕ ਆਜ਼ਾਦ ਹੋਣ, ਹਰ ਇੱਕ ਡੈਵਲ ਦੇ ਅਟੈਕ ਤੋਂ ਛੁੱਟ ਜਾਣ ਅਤੇ ਗਵਾਹੀ ਦੇ ਨਾਲ ਵਾਪਸ ਆਉਣ। ਤੇਰੇ ਲਹੂ 'ਚ ਛਿਪਾਨਾ ਇਹਨਾਂ ਨੂੰ ਖੁਦਾਵੰਦ, ਤੇਰੇ ਲਹੂ 'ਚ ਢੱਕ ਦਿੰਦਾ, ਯਿਸੂ ਮਸੀਹ ਦੇ ਸਮਰਥੀ ਨਾਮ 'ਚ ਅਸੀਂ ਮੰਗਦੇ ਹਾਂ, ਆਮੇਨ, ਆਮੇਨ, ਹਾਲੇਲੂਇਆ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਆਪਣਾ ਕੀਮਤੀ ਸਮੇਂ ਕੱਢਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਤੁਸੀਂ ਇਨ ਪਰਸਨ ਚਰਚ 'ਚ ਆ ਕੇ ਪਰਮੇਸ਼ਰ ਦੇ ਭਵਨ ਦੇ ਵਿੱਚ ਸਭਾ ਨੂੰ ਅਟੈਂਡ ਕਰਨਾ ਚਾਹੁੰਦੇ ਹੋ, ਹਰ ਇਤਵਾਰ ਦੁਪਹਿਰੇ 1 ਵਜੇ ਅਸੀਂ ਪਰਮੇਸ਼ਰ ਦੇ ਭਵਨ 'ਚ ਮਿਲਦੇ ਹਾਂ। ਐਡਰੈਸ ਤੁਸੀਂ ਜਾਣਦੇ ਹੋ, 660 ਈਸਟ 51st ਐਵਨਿਊ, ਵੈਂਕੂਵਰ BC। ਇਸ ਤੋਂ ਇਲਾਵਾ ਜੇ ਤੁਹਾਡੀ ਕੋਈ ਵੀ ਪ੍ਰੇਅਰ ਹੈ, ਕੋਈ ਵੀ ਕੁਐਸਚਨ ਹੈ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੁਸੀਂ ਸਕਰੀਨ ਦੇ ਥੱਲੇ ਦਿੱਤੇ ਨੰਬਰਾਂ ਦੇ ਉੱਤੇ ਕਾਲ ਕਰ ਸਕਦੇ ਹੋ, ਅਸੀਂ ਮਿਲ ਕੇ ਤੁਹਾਡੇ ਲਈ ਦੁਆ ਕਰਾਂਗੇ। ਮੇਰਾ ਫੇਥ ਹੈ ਤੁਹਾਡੀ ਲਾਈਫ ਸੇਮ ਨਹੀਂ ਰਹੇਗੀ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਦੁਆਰਾ, TV ਦੇ ਦੁਆਰਾ, ਰੇਡੀਓ ਦੇ ਦੁਆਰਾ, ਹਰ ਇੱਕ ਸੋਸ਼ਲ ਮੀਡੀਆ ਨੈਟਵਰਕ ਦੇ ਦੁਆਰਾ ਵੀ ਤੁਸੀਂ ਹਰ ਰੋਜ਼ ਪਰਮੇਸ਼ੁਰ ਦੇ ਕਲਾਮ ਨੂੰ ਸੁਣ ਸਕਦੇ ਹੋ, ਦੂਸਰਿਆਂ ਤੱਕ ਪਹੁੰਚਾ ਸਕਦੇ ਹੋ। ਅਸੀਂ ਫਿਰ ਮਿਲਾਂਗੇ ਅਗਲੇ ਹਫ਼ਤੇ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪ੍ਰੇਜ਼ ਦਾ ਲਾਰਡ, ਜੈ ਮਸੀਹ ਦੀ, ਗੋਡ ਬਲੈਸ ਯੂ ਆਲ। ਦੁਨੀਆ 'ਚ ਤੈਨੂੰ ਜੇ ਚੈਨ ਨਹੀਂ ਲੱਗਦਾ, ਯਿਸੂ ਕੋਲ ਆਵੀਂ ਤੇ ਚੰਗਾ